ਉਹ ਖੁੱਲ੍ਹਾ ਅਖਾੜਾ ਹੈ ਔਰ 17 ਨੂੰ ਸੱਦੇ ਹੋਏ ਪਹਿਲਵਾਨਾਂ ਦੀਆਂ ਕੁਸ਼ਤੀਆਂ ਹੋਣਗੀਆਂ। ਸਾਡਾ ਭਰਾ ਬੱਗਾ ਬਟੇੜਾ ਆਪ ਸਾਨੂੰ ਪਿਆਰ ਭਰੇ ਸੱਦੇ ਦੇ ਰਿਹਾ ਔਰ ਉਧਰ ਸੀਪਾ ਦੇ ਨਾਲ ਕੁਸ਼ਤੀ ਬਹੁਤ ਹੀ ਵਧੀਆ। ਇੱਕ ਨੰਬਰ ਝੰਡੀ ਦੇ ਦਾਅਵੇਦਾਰ ਬੰਦਾ ਨੂੰ ਬੇਨਤੀ ਕਰਦੀ ਗੱਲ ਪ੍ਰਦੀਪ ਆ ਗਿਆ, ਪ੍ਰਦੀਪ ਸਪਲੈਂਡਰ ਹਾਂਜੀ ਆ ਜਾਓ ਖਾਲੇ ਪਾਤਸ਼ਾਹ ਦੇ ਵਿੱਚ ਬੇਨਤੀ ਹੈ ਮਾਂਜੀ ਆ ਜਾਓ। ਇਸੇ ਤਰ੍ਹਾਂ 5 ਤਰੀਕ ਨੂੰ ਖੁੱਲ੍ਹਾ ਆਪ ਸਭ ਨੂੰ ਪਿਆਰ ਭਰਾ ਸੱਦਾ ਹੈ। ਸਲੋਹ ਦੀ ਧਰਤੀ ਹੈ, ਨੇੜੇ ਉਹਨਾਂ ਹੈ ਉੱਧਰ ਰਾਜੂ ਬਹੁਤ ਹੀ ਵਧੀਆ ਆਵਾਜ਼ ਲਾਉਣੀ ਜਿੱਤ ਪ੍ਰਾਪਤ ਕਰਕੇ। ਅਸੀਂ ਬੇਨਤੀ ਕਰਦੇ ਹਾਂ ਅੱਜ ਦੀ ਝੰਡੀ ਦੀ ਕੁਸ਼ਤੀ ਦੇ ਦੋਨੇ ਪਹਿਲਵਾਨ ਔਰ ਖਾੜੇ ਪਾਤਸ਼ਾਹ ਦੇ ਵਿੱਚ ਆ ਜਾਓ ਤਾਂ ਜੋ ਮੈਂ ਤੁਹਾਡੀ ਕੁਸ਼ਤੀ ਕਰਵਾ ਦਈਏ। ਤੇ ਮੈਂ ਦਰਸ਼ਕ ਜੀ ਲਈ ਦੱਸਣਾ ਚਾਹੁੰਦਾ ਕਿ ਸਰਦਾਰ ਬਲਵੀਰ ਸਿੰਘ ਰਾਏ ਪਹਿਲਵਾਨ ਮੌਰਾ ਦੇ UK 51,000 ਰੁਪਈਆ ਤੇ ਗੁਰਜੀਤ ਸਿੰਘ ਰਾਏ ਪਹਿਲਵਾਨ USA ਦਰਸ਼ਨ ਸਿੰਘ ਰਾਏ ਸਾਬਕਾ ਸਰਪੰਚ 51,000 ਇਹ ਝੰਡੀ ਦੀ ਕੁਸ਼ਤੀ ਦਾ ਇਨਾਮ ਇਹਨਾਂ ਵੱਲੋਂ ਦਿੱਤਾ ਜਾਣਾ। ਬਹੁਤ ਹੀ ਵਧੀਆ ਸੀਪਾ ਪਹਿਲਾਂ ਜਿੱਤ ਪ੍ਰਾਪਤ ਕਰ ਗਿਆ, ਬਹੁਤ ਹੀ ਵਧੀਆ ਕੁਸ਼ਤੀ। ਆਓ ਇੱਕ ਨੰਬਰ ਝੰਡੀ ਦੇ ਦਾਅਵੇਦਾਰ ਬਲ ਹਾਂਜੀ ਆ ਜਾਓ ਖਾੜੇ ਚ ਪ੍ਰਦੀਪ ਸਪਲੈਂਡਰ ਦੇ ਨਾਲ ਬਹੁਤ ਹੀ ਵਧੀਆ ਕੁਸ਼ਤੀ ਵਿਦੇ ਰਾਜਧਾਨੀ ਦਿੱਲੀ ਔਰ ਜਿਹਦੇ ਵਿੱਚ ਗੋਪੀ ਲੀਲਾ ਤੇ ਬਾਜ ਲਾਉਣੀ ਇਹਦੇ ਵਿੱਚ ਬਾਜ ਲਾਉਣੀ ਜਿੱਤ ਪ੍ਰਾਪਤ ਕਰਕੇ ਅੱਜ ਦੀ ਬਹੁਤ ਹੀ ਵਧੀਆ ਕੁਸ਼ਤੀ। ਫਿਰ ਦੋਨੇ ਬੱਲਾਂ ਨੂੰ ਬੇਨਤੀਆਂ ਲਾਉਂਦੀ ਤੇ ਨਾਲ ਕੁਸ਼ਤੀ ਕਾਫੀ ਲੰਬੇ ਸਮੇਂ ਤੋਂ ਅੜੀ ਹੋਈ ਹੈ, ਬਹੁਤ ਹੀ ਵਧੀਆ ਕੁਸ਼ਤੀ ਅਖਾੜੇ ਚੱਲਦੀ ਹੋਈ। ਇੱਕ ਪਾਸੇ ਲਾਲੀ ਅਖਾੜਾ ਤੋਂ ਐਤਮਲੀ ਤੇ ਸਹਿਬਾਜ ਆਲਮਗੀਰ ਚਲੰਗਣਾ ਦੀ ਸ਼ਹੀਦ ਕਮੇਟੀ ਪਹੁੰਚੀ ਆਪ ਸਭ ਨੂੰ ਪਿਆਰ ਭਰੇ ਸੱਦੇ ਹੈ। ਬਹੁਤ ਹੀ ਵਧੀਆ ਕੁਸ਼ਤੀ ਭਾਜੀ ਕੁਸ਼ਤੀ ਤਰੀਕ ਕਿੰਨੀ ਹੈ? 6 ਤਰੀਕ ਨੂੰ ਪਚਲੰਗਣਾ ਦਾ ਛਿੰਝ ਮਿਲ ਹੈ, ਬਹੁਤ ਹੀ ਵਧੀਆ।